ਲਓ ਬਈ ਤੁਹਾਨੂੰ ਇੱਕ ਚੀਜ਼ ਦਿਖਾਉਣੇ ਉਹ ਸਾਹਮਣੇ ਦੇਖੋ। ਇਹ ਆ ਪਜੈਰੋ ਤੇ ਦੂਜੀ ਆ ਆਉਂਦੀ ਆ ਫਾਰਚੂਨਰ। ਵਿੱਚ ਕਿੱਧਰ ਆ ਗਿਆ ਦੂਜਾ? ਤੇ ਪਿੱਛੇ ਟਰਾਲੇ ਪਾਏ ਹੋਏ ਆ ਬਈ। ਦੇਖੋ ਆਉਂਦੇ ਦਿੱਲੀ ਦੀ ਇੱਕ ਤੇ ਜਾੜੀ। ਅਸੀਂ ਪਹਿਲਾਂ ਗਿਆ ਸੀ ਫਿਰ ਤਾਂ ਟਰੈਕਟਰਾਂ ਵਾਲੇ ਦੇਖਿਆ, ਜੇ ਫਾਰਚੂਨਰ ਵਾਲੇ ਤੇ ਦੂਜੇ ਨਹੀਂ ਦੇਖੇ। ਹੁਣ ਦੇਖ ਲਓ ਆ ਗਏ ਉਹ ਵੀ ਫਾਰਚੂਨਰ ਵਾਲੇ ਵੀ। ਇੱਧਰ ਹੀ ਆਉਣਗੇ ਆਪਣੇ ਕਨੀ, ਦਿਖਾਉਣੇ ਆ ਸਾਨੂੰ। ਨੇੜੇ ਆਉਣਗੇ ਬਾਈ, ਦਿਖਾਉਣੇ ਆ ਨੇੜੇ ਆ ਗਏ ਜਦੋਂ। ਲਓ ਜੀ ਆ ਗਏ ਆਪਣੇ ਨੇੜੇ। ਹਾਂ ਦੇ ਵਾਲਜਨ ਨਾਲੇ ਇਹ ਨਵੇਂ ਕਾਫਲੇ ਆ ਜਿਹੜੇ ਨਵੇਂ ਆ ਰਹੇ ਆ। ਬਾਜਾ ਕਲਾਂ ਸ਼ਾਹਕੋਟ ਵਾਲੇ। ਆ ਖੜੇ ਆ ਹੁਣ ਮੋੜਦੇ ਆ। ਮੋੜੋ ਬਈ ਮੋੜੋ, ਰੋਡ ਜਾਮ ਕਰਤੀ ਮੋੜਦਿਆਂ ਨੇ। ਆਉਣ ਦੇ ਦੱਬਦੇ, ਜਾਮ ਬਹੁਤ ਲਾ ਗਿਆ ਪਿੱਛੇ। ਜਾਂਦੀ ਆ ਧੂੜਾਂ ਵੜਦੀ। ਇੱਕ ਆ ਜਾਂਦੀ ਆ ਗੱਡੀ ਆਪਣੀ। ਕਾਫਲਾ ਬਹੁਤ ਵੱਧ ਗਿਆ ਬਈ ਪਿੱਛੇ ਤੱਕ, ਜਿੱਥੋਂ ਖਤਮ ਹੁੰਦਾ ਸੀ ਸਾਡੇ ਬੈਠੇ 2 ਦਿਨਾਂ 'ਚ 5-6 ਕਿਲੋਮੀਟਰ ਹੋਰ ਪਿੱਛੇ ਵਗ ਗਿਆ। ਤੇ ਬਾਕੀ ਜਿਹੜੀਆਂ ਸਾਈਡਾਂ ਦੇ ਉੱਤੇ ਦਾਣਾ ਮੰਡੀਆਂ ਜਾਂ ਕੋਈ ਬੱਸ ਅੱਡੇ ਆ ਗਏ ਜਾਂ ਕਿਤੇ ਗਰਾਊਂਡ ਆ ਗਿਆ, ਕਿਤੇ ਵੀ ਖਾਲੀ ਜਗ੍ਹਾ ਮਿਲਦੀ ਆ ਉੱਧਰ ਨੂੰ ਲੋਕ ਲਾਈ ਜਾਂਦੇ ਟਰਾਲੀਆਂ। ਤੇ ਇਕੱਠ ਦਿਨੋਂ ਦਿਨ ਵਧੀ ਜਾਂਦਾ। ਤੇ ਬਾਕੀ ਵੀਰ ਜਿਹੜੇ ਹਜੇ ਬੈਠੇ ਆ ਘਰਾਂ 'ਚ ਉਹਨਾਂ ਨੂੰ ਵੀ ਕਹਿੰਦੇ ਆ ਜਾਓ, ਵੱਧ ਤੋਂ ਵੱਧ ਖਿੱਚੀ ਆਓ ਕੰਮ ਨੂੰ।